Like the video, subscribe to the channel and press the bell icon for latest video update. दर्शकों ये तुसी देख रहे हो खेती बिलों के खिलाफ पूरे पंजाब के किसान सड़कों पर उतर आए हैगे आ। कोई शहर होएगा, कोई कस्बा होएगा, कोई पिंड होएगा, जिथे पूरे पंजाब के किसान डट के मोदी सरकार के विरोध में नहीं आ गए। उन्होंने ये लगता है मोदी सरकार बड़ियां कंपनियां नू फेवर करना चाहती तो किसानों जिहड़ा हैगा पिछे सुटना चाहती हैगी। उन्होंने जिहड़ी खेती जिनसां दी कदर नहीं रहेगी, उदा जिहड़ा हैगा बेघरे बेजमीने होण दा उन्हां नू खर्चा हैगा। इस करके जिहड़े किसान हैगे आ, नौजवान हैगे, ट्रेडर हैगे, पूरे पंजाब तो सड़कां ते उतर आए। इस वक्त असी चिगटी बाईपास से हो, ये काफ़ी ज़्यादा इतने तुम देख रहे है किसानों का जंग मुंडिया का जोड़ा है कट्ठ है जोड़े प्रोटेस्ट कर रहे हैं खेती ऑर्डिनेंस के खिलाफ। असी इन्हों कुछ गलबात करते हैं। हाँ जी भाई साहब, की ना की अपना? दलजीत सिंह। दलजीत सिंह जी, केड़ा पिंड शहर है अपना? भोजवाल जिला जलंधर। भोजवाल जिला जलंधर। ये जी खेती बिलों के प्रोटेस्ट में आए हो, की कहना चाहते हो, क्यों प्रोटेस्ट करते हो? खेती बिलों बारे जो सेंटर ने अपने जोर के धक्के पास किया। हाँ जी, जिमीदारा के उत्ते थोपया गया है। हाँ जी, ये बारे असी सू दिक्कत आ कि ये जो किसान मारू दी है। हाँ जी, ये सारा कुछ जो सेंटर ने किया। हाँ जी, पंजाब सरकार भी इन्हें रली हुई है। हाँ जी, ये किसानों के नाल जो धक्का हो रहा है। हाँ जी, पंजाब सरकार थोड़ी मतलब कैप्टन अमरिंदर दी सरकार दी कारण जिहड़ा खत्म किया जा रहा है। हाँ जी, इहदे विच किसानां नूं हुण लालच दित्ता जा रहा है। अच्छा, प्राइवेट फसल बेच के हाँ हजारां रुपया कमा सकते हैं। हाँ जी, चार साल तुसीं कमाओगे, उस तो बाद जो सेंटर सरकार है अपना मंडीकरण खत्म कर दोगी। हाँ जी, उहदे विच फिर प्राइवेट कंपनी आ जाएगी। हाँ, प्राइवेट कंपनी जो अपनी मन मर्जी का रेट ला के किसानां नूं मार दोगी, इहदे विच गरीब जनता भी मरेगी। हाँ, आम जो भी जनता पब्लिक है उहदे उत्ते भार पाया जाऊगा। हाँ जी, सेंटर सरकार की नीति चाल आ। हाँ, इहदे विच सानूं फसना नहीं चाहीदा। हाँ, सानूं सारे रल के इहदे नाल विचार वटांदरा करके सेंटर नूं चाहीदा दुबारा इस नूं फिर लोगों के लिया के इतने विचार किया जाए। हाँ जी, हाँ जी, तुसी मोदी सरकार तो की चाहते हो? मतलब तुसी मोदी सरकार जो किसान यूनियन किसानों के हित में हो। हाँ, सारा कुछ ये इस चीज़ का समर्थन मुल अगे मंडी सरकार करती है। हाँ, सरकार नू करना चाहिए आ, चाहे प्राइवेट बिके चाहे हो, लेकिन इस विच जो मता आ। हाँ, बिल दे विच पाउणा चाहीदा आ, ये जो नीति आ वो सारी लिखती रूप विच होनी चाहीदी आ। तुसीं कहिंदे जिहड़ा MSP मतलब जिहड़ी सरकार उहदे बिल विच लिखती रूप विच आएगी होणा चाहीदा आ। अच्छा, वे ओह चीज नहीं होएगी, मुकर जांदा जदों मर्जी, अज असीं कहिंदे कल ओह मुकर जाऊगा। बिल्कुल बिल पाउंदे विच। हां जी, तुहाडा नाम की भाई साहब? मेरा नाम जोरावर सिंह जी। केड़ा पिंड जी अपना? मैं जलंधरों बिलोंग करदा जी। अज असीं यूथ वल्लों इक ही प्रोटेस्ट है साडा जी, ਜਿਹੜਾ ਕਿਸਾਨ ਦੇ ਨਾਲ ਧੱਕਾਸ਼ਾਹੀ ਕਰ ਰਹੀ ਹੈ ਮੋਦੀ ਸਰਕਾਰ। ਹਾਂਜੀ, ਅਸੀਂ ਉਸ ਬਿੱਲ ਦਾ ਕੱਟੜ ਵਿਰੋਧ ਕਰਦੇ ਹਾਂ ਜੀ। ਹਾਂਜੀ, ਅੱਗੇ ਵੀ ਇਦਾਂ ਹੀ ਵਿਰੋਧ ਕਰਾਂਗੇ ਜੇ ਸਾਡਾ ਬਿੱਲ ਨਾ ਪਾਸ ਕੀ ਮਤਲਬ ਬਿੱਲ ਕੈਂਸਲ ਨਾ ਕੀਤਾ ਗਿਆ ਜੀ। ਹਾਂਜੀ, ਹਾਂਜੀ, ਅਸੀਂ ਅੱਜ ਦਾ ਇਹ ਪ੍ਰਣ ਲੈਨੇ ਆ ਕਿ ਜੇ ਸਰਕਾਰ ਨੇ ਸਾਡੀ ਨਾ ਸੁਣੀ ਤੇ ਅਸੀਂ ਦਿੱਲੀ ਤੱਕ ਜਾਵਾਂਗੇ। ਇਦਾਂ ਹੀ ਪੰਜਾਬ ਦਾ ਯੂਥ ਹਮੇਸ਼ਾ ਕਿਸਾਨਾਂ ਦੇ ਹੱਕ ਵਿੱਚ ਖੜਦਾ ਰਹੂਗਾ ਜੀ। ਸਾਡਾ ਕੋਈ ਪਾਰਟੀ ਦੇ ਨਾਲ ਲੈਣਾ ਦੇਣਾ ਨੀ, ਅਸੀਂ ਇੱਕ ਕਿਸਾਨ ਭਰਾਵਾਂ ਦੇ ਨਾਲ ਖੜੇ ਆ ਜੀ। ਅੱਛਾ, ਅੱਛਾ, ਹਾਂਜੀ। ਤੁਹਾਡਾ ਨਾਂ ਕੀ ਭਾਈ ਸਾਹਿਬ ਜੀ? ਮੇਰਾ ਨਾਮ ਬਿਕਰਮਜੀਤ ਹੈ ਜੀ। ਬਿਕਰਮ ਜੀ, ਕਿਹੜਾ ਪਿੰਡ ਸ਼ਹਿਰ ਆ ਤੁਹਾਡਾ? ਮੇਰਾ ਪਿੰਡ ਤਾਂ ਹੈਗਾ ਜੀ ਬਾਬਾ ਬਕਾਲਾ ਦੇ ਕੋਲ, ਮਾਝੇ ਤੋਂ ਬਿਲੋਂਗ ਕਰਦਾ ਜੀ। ਅੱਛਾ, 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 ਇੱਧਰ ਜਲੰਧਰ ਕਿਵੇਂ ਆ ਗਏ ਅੱਜ ਫਿਰ? ਮੈਂ ਇੱਥੇ ਜੀ ਕਾਰੋਬਾਰ ਕਰਦਾ ਜੀ ਆਪਣਾ। ਕਾਹਦਾ ਕਾਰੋਬਾਰ ਹੈ? ਸਾਡਾ ਕਾਰ ਸੇਲ ਪਰਚੇਸ ਦਾ ਕੰਮ। ਕਾਰ ਸੇਲ ਪਰਚੇਸ ਦਾ ਅਸੀਂ, ਪਰ ਸਾਡਾ ਫੈਮਿਲੀ ਦਾ ਬੈਕਗ੍ਰਾਉਂਡ ਹੈ ਜੀ ਉਹ ਖੇਤੀ ਨਾਲ ਸੰਬੰਧਿਤ ਹੈ। ਅੱਛਾ, ਵੇਖੋ ਜੀ ਇਹ ਜਿਹੜਾ ਕਿਸਾਨ
ਕਿਸਾਨ ਦੀ MSP ਤੋੜੀ ਇਹਨਾਂ ਨੇ। ਹਾਂਜੀ, ਕਿਸਾਨ ਦਾ ਜਿਹੜਾ ਮਿਨੀਮਮ ਪ੍ਰਾਈਸ ਜਿਹੜਾ ਫਸਲ ਦਾ ਦੇ ਸੀਗਾ ਉਹ ਤੋੜ ਦਿੱਤਾ ਆ। ਹਾਂਜੀ, ਆਹ ਜਿਹੜਾ ਹੁਣ ਨਵੇਂ 2-3 ਬਿੱਲ ਪਾਸ ਕਰਕੇ ਮੋਦੀ ਸਰਕਾਰ ਨੇ ਆਪਣੀ ਮਨਮਾਨੀ ਕਰ ਲਈ ਆ। ਹਾਂਜੀ, ਉਹ ਚਾਹੁੰਦੀ ਹੈ ਕਿ ਜਿਹੜਾ ਕਾਰਪੋਰੇਟ ਹੈਗਾ, ਜਿਹੜਾ ਵੱਡਾ ਹੈਗਾ ਆ, ਬੈਠਾ ਅੰਡਾਨੀ ਅੰਬਾਨੀ ਬੈਠੇ ਆ, ਉਹਨਾਂ ਨੂੰ ਥੋੜਾ ਜਿਹਾ ਮੁਨਾਫਾ ਦੇਣਾ ਚਾਹੁੰਦੀ ਹੈ ਸਰਕਾਰ, ਤੇ ਕਿਸਾਨ ਦਾ ਕੱਢਣਾ ਚਾਹੁੰਦੀ ਹੈ ਜਲੂਸ। ਵੇਖੋ ਜੀ, ਅਸੀਂ ਤਾਂ ਪ੍ਰੋਟੈਸਟ ਕਰ ਰਹੇ ਹਾਂ ਕਿ ਇਹ ਬਿੱਲ ਕੈਂਸਲ ਹੋਣਾ ਚਾਹੀਦਾ। ਮੋਦੀ ਸਰਕਾਰ ਜਿਹੜੀ ਹੈ ਨਾ, ਇਹਨੇ ਹੁਣ ਜਿੰਨੀਆਂ ਵੀ ਨੀਤੀਆਂ ਲਿਆਂਦੀਆਂ ਕਿਸਾਨ ਮਾਰੂ ਨੇ, ਹੁਣ ਤੱਕ ਦੀਆਂ ਸਭ ਤੋਂ ਖਤਰਨਾਕ ਨੀਤੀਆਂ ਨੇ। ਇਹ ਪਹਿਲਾਂ ਹੀ ਫੇਲ ਹੋ ਚੁੱਕੀਆਂ ਆਪਣਾ, ਜਿਹੜੀਆਂ ਹੋਰ ਸਟੇਟਾਂ ਦੇ ਵਿੱਚ ਫੇਲ ਹੋ ਚੁੱਕੀਆਂ, ਖਾਸ ਕਰਕੇ ਅਮਰੀਕਾ ਦੇ ਕੰਟਰੀਆਂ ਦੇ ਵਿੱਚ ਵੀ ਫੇਲ ਹੋ ਚੁੱਕੀਆਂ ਇਹ ਜਿਹੜੀਆਂ ਨੀਤੀਆਂ ਹੁਣ ਲਿਆ ਗਏ ਆ ਆਪਣੀ ਮੋਦੀ ਦੀ ਸਰਕਾਰ। ਠੀਕ, ਇਹਨਾਂ ਨੂੰ ਚਾਹੀਦਾ ਆ ਕਿ ਇੱਕ ਜੇ ਬਿੱਲ ਪਾਸ ਕਰਨਾ ਸੀ ਉਹਦੇ ਵਿੱਚ ਇੱਕ ਚੀਜ਼ ਲਿਖਦੇ ਕਿ ਮਿਨੀਮਮ ਜਿਹੜਾ ਰਿਟੇਲ ਪ੍ਰਾਈਸ ਹੁੰਦਾ ਆ, ਆਪਣਾ MSP ਹੁੰਦਾ, ਇਹਨੂੰ ਤੋੜਨਾ ਨਹੀਂ ਚਾਹੀਦਾ ਸੀ। ਕਿਸਾਨ ਜਿਹੜਾ ਆ ਆਪਣੀ ਫਸਲ ਜਿਹਨੂੰ ਮਰਜ਼ੀ ਵੇਚਦਾ, ਹੁਣ ਵੀ ਵੇਚਦਾ, ਆੜ੍ਹਤੀਆ ਜਿਹੜਾ ਉਹਦਾ ਬੈਂਕ ਹੈ ਇੱਕ ਹਿਸਾਬ ਦਾ। ਹੁਣ ਆੜ੍ਹਤੀਆ ਖਤਮ ਹੋ ਜੂਗਾ ਜੀ, ਆੜ੍ਹਤੀਆ ਖਤਮ ਹੋਣ ਤੋਂ ਬਾਅਦ ਹੀ ਕਿਸਾਨ ਦੀ ਬੈਂਕ ਹੀ ਖਤਮ ਹੋ ਜੂਗੀ ਇੱਕ ਹਿਸਾਬ ਨਾਲ। ਠੀਕ ਹੈ ਜੀ, ਉਹ ਤੋਂ ਬਾਅਦ ਸਿੱਧਾ ਪ੍ਰਾਈਵੇਟ ਸੈਕਟਰ 'ਚ ਆਪਣਾ ਜਿਹੜਾ ਕਣਕ ਝੋਨਾ ਜਾਊਗਾ। ਪਹਿਲੀ ਗੱਲ ਤਾਂ ਅਸੀਂ ਲਾ ਹੀ ਨਹੀਂ ਸਕਾਂਗੇ ਜੀ, ਜਿਹੜਾ ਬਿੱਲ ਖੇਤੀ ਨਾਲ ਸੰਬੰਧਿਤ ਆ, ਉਹ ਖੇਤੀ ਉਹ ਕਰਨਗੇ, ਅਸੀਂ ਤਾਂ ਦਿਹਾੜੀਆਂ ਕਰਾਂਗੇ ਜੀ। ਠੀਕ ਹੈ ਜੀ, ਇਹ ਚੀਜ਼ਾਂ ਦਾ ਵਿਰੋਧ ਕਰਦੇ ਹਾਂ ਅਸੀਂ, ਬਹੁਤ ਕੱਟੜ ਤੌਰ 'ਤੇ ਵਿਰੋਧ ਕਰਦੇ ਹਾਂ, ਅਤੇ ਇੱਦਾਂ ਹੀ ਕਿਸਾਨਾਂ ਦੇ ਨਾਲ ਖੜ੍ਹੇ ਰਹਾਂਗੇ ਕਿਉਂਕਿ ਸਾਡਾ ਬੈਕਗਰਾਊਂਡ ਕਿਸਾਨ ਦੇ ਤੌਰ 'ਤੇ ਹੈਗਾ। ਪਰ ਗੱਲ ਭਾਅ ਜੀ ਇਹ ਹੈਗੀ ਹੈ ਕਿ ਇਹ ਪ੍ਰੋਟੈਸਟ ਜਿਹੜਾ ਆ ਇੱਥੇ ਹੀ ਤੱਕ ਸੀਮਿਤ ਨਹੀਂ ਹੈਗਾ, ਇਹ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ, ਅਸੀਂ ਦਿੱਲੀ ਤੱਕ ਜਾਵਾਂਗੇ ਜੀ। ਮਤਲਬ ਤੁਸੀਂ ਕਹਿੰਦੇ ਜਿੰਨੀ ਦੇਰ ਤੱਕ ਮੋਦੀ ਸਰਕਾਰ ਇਹ ਬਿੱਲ ਵਾਪਸ ਨਹੀਂ ਲੈਂਦੇ, ਬਿੱਲ ਵਾਪਸ ਲੈਣਾ ਪੈਣਾ ਜੀ, ਇਹ ਲੈਣਾ ਪੈਣਾ ਉਹਨਾਂ ਨੂੰ, ਜਿੱਦਾਂ ਮਰਜ਼ੀ ਕਰ ਲੈਣ, ਇਹ ਉਹਨਾਂ ਨੂੰ ਵਾਪਸ ਲੈਣਾ ਪੈਣਾ ਆ, ਕਿਉਂਕਿ ਜਿਹੜਾ ਪ੍ਰਧਾਨ ਮੰਤਰੀ ਆ ਉਹ ਕਿਸੇ ਤੇ ਥੋਪ ਨਹੀਂ ਸਕਦਾ ਆਪਣੇ ਬਿੱਲ, ਇੱਕ ਪਾਰਟੀ ਆ ਇਹ ਥੋਪ ਨਹੀਂ ਸਕਦੀ ਆਪਣੇ ਤੇ ਬਿੱਲ। ਚਲੋ ਵਧੀਆ, ਬਹੁਤ ਸੋਹਣਾ ਤੁਸੀਂ ਗੱਲ ਕੀਤੀ। ਸੰਬੰਧਿਤ ਸਾਰੀ ਇਕਾਨਮੀ ਆ ਸਾਡੀ, ਔਰ ਜੇ ਖੇਤੀ ਹੀ ਮਰ ਗਈ, ਕਿਸਾਨ ਹੀ ਮਰ ਗਿਆ, ਤੇ ਉਹ ਇਕਾਨਮੀ ਦਾ ਬਣੇਗਾ ਕੀ? ਕਿਉਂਕਿ ਕਿਸਾਨ ਨੇ ਆਪਣੀ ਫਸਲ ਵੇਚ ਕੇ ਆਪਣੇ ਧੀਆਂ ਪੁੱਤਾਂ ਦੇ ਵਿਆਹ ਕਰਨੇ ਹੁੰਦੇ ਆ, ਉਹ ਜਿਹੜੇ ਵਿਆਹ ਕਰਨੇ ਆ, ਉਹ ਜਿਹੜੇ ਲੋਕਾਂ ਨਾਲ ਡੀਲਿੰਗ ਕਰਨੀ ਹੈ, ਉਹ ਵਪਾਰ ਕਿਵੇਂ ਹੋਏਗਾ? ਕੱਪੜਾ ਹੈ, ਸੋਨਾ ਹੈ, ਹੋਰ ਚੀਜ਼ਾਂ ਨੇ, ਉਹ ਸਾਰੀਆਂ ਖਤਮ ਨੇ। ਜੇ ਕਿਸਾਨ ਮਰ ਗਿਆ, ਕਿਸਾਨ ਦੇ ਜਿਹੜੇ ਟੂਲ ਹੈਗੇ ਨੇ, ਟਰੈਕਟਰ ਹੈ, ਕਲਟੀਵੇਟਰ ਨੇ, ਹਲ ਨੇ, ਰੋਟਾਵੇਟਰ ਨੇ, ਇਹ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਕਿਸਾਨ ਦੇ ਵਾਸਤੇ ਸਹਾਇਤਾ ਹੁੰਦੀਆਂ, ਟੂਲਸ ਮਿਲਦੇ ਆ, ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਕਿਉਂਕਿ ਵੱਡੇ ਵੱਡੇ ਜਿਹੜੇ ਪੂੰਜੀਪਤੀ ਆਣਗੇ, ਉਹਨਾਂ ਨੇ ਤਾਂ ਕਈ ਸੈਂਕੜੇ ਹਾਰਸ ਪਾਵਰ ਦੇ ਟਰੈਕਟਰ ਖਰੀਦਣੇ ਆ, ਤੇ ਕਿੰਨੇ ਕਿੰਨੇ ਹਜ਼ਾਰਾਂ ਏਕੜ ਦੀ ਜਿਹੜੀ ਉਹਨਾਂ ਨੇ ਫਸਲ ਬੀਜਣੀ ਹੈ ਜਾਂ ਬੀਜਵਾਉਣੀ ਹੈ, ਉਹਦੇ ਵਾਸਤੇ ਉਹਨਾਂ ਨੇ ਉਨੇ ਵੱਡੇ ਆਪਰੇਟਸ ਦਾ ਹੀਲਾ ਵਸੀਲਾ ਕਰਨਾ, ਤੇ ਛੋਟੇ ਛੋਟੇ ਜਿਹੜੇ ਚੀਜ਼ਾਂ ਹੈਗੀਆਂ ਸਾਰੀਆਂ ਨੇ ਸਾਰੀਆਂ ਖਤਮ, ਤਾਂ ਉਹ ਵਪਾਰੀ ਖਤਮ ਹੋ ਗਿਆ। ਜਿਹੜੇ ਬੀਜ ਵਿਕਰੇਤਾ ਹੈਗੇ ਨੇ, ਉਹਨਾਂ ਦਾ ਵੀ ਸਭ ਖਤਮ ਹੋ ਜਾਣਾ, ਕਿਉਂਕਿ ਵੱਡੇ ਪੱਧਰ ਤੇ ਬੀਜ ਵਿਕਣਗੇ, ਛੋਟੇ ਪੱਧਰ ਤੇ ਜਿਹੜੇ ਵਪਾਰੀ ਹੈ ਉਹ ਸਾਰੇ ਦੇ ਸਾਰੇ ਖਤਮ ਹੋਣਗੇ। ਇਸ ਤਰ੍ਹਾਂ ਇੰਟਰਲਿੰਕ ਜਿਹੜਾ ਖੇਤੀ ਦੇ ਨਾਲ ਸਭ ਕੁਛ, ਉਹ ਸਭ ਕੁਛ ਤਹਿਸ ਨਹਿਸ ਹੋਏਗਾ। ਵੈਸੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ 2-3 ਵਾਰੀ ਟੈਲੀਵਿਜ਼ਨ ਤੇ ਆ ਕੇ ਚੈਨਲਾਂ ਤੇ ਐਡਰੈਸ ਕੀਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਆਪਣੇ ਵੱਲੋਂ ਕਿਹਾ ਹੈਗਾ ਵੀ ਕਿਸਾਨਾਂ ਦੇ ਬਹੁਤ ਹਿੱਤ ਵਿੱਚ ਹੈਗਾ। ਨਾਲ ਖਾਸ ਤੌਰ ਤੇ ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਵਿੱਚ ਜਿਹੜਾ ਪੰਜਾਬੀ ਵਿੱਚ ਉਹਨਾਂ ਨੇ ਲਿਖਿਆ ਹੈਗਾ, ਕਿਉਂਕਿ ਜ਼ਿਆਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਦਾ ਟਾਰਗੇਟ ਸੀ। ਇੱਦਾਂ ਐਗਰੀਕਲਚਰ ਮਿਨਿਸਟਰ ਨੇ ਵੀ ਪੰਜਾਬੀ ਵਿੱਚ ਆਪਣੇ ਟਵੀਟ ਕੀਤਾ ਹੈਗਾ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਇਹਦੇ ਵਿੱਚ ਮੋਦੀ ਸਾਹਿਬ ਦੀ ਕੀ ਮਨਸ਼ਾ ਲੱਗਦੀ ਹੈਗੀ ਆ, ਉਹ ਕਿਸਾਨਾਂ ਨੂੰ ਸੱਚਮੁੱਚ ਫੇਵਰ ਕਰਨਾ ਚਾਹੁੰਦੇ ਜਾਂ ਡਿਸਫੇਵਰ ਕਰਨਾ ਚਾਹੁੰਦੇ? ਜਿਹੜੀ ਹੁਣ ਤੱਕ ਦੀ ਗੱਲ ਲੈ ਲਓ, ਉਹਨਾਂ ਨੇ ਸਾਨੂੰ ਗੁੜ ਚ ਲਪੇਟ ਕੇ ਜ਼ਹਿਰ ਦਿੱਤੀ ਹੈ। ਹਾਂਜੀ, ਚਾਹੇ ਉਹਨਾਂ ਨੇ ਜਿਹੜੀ ਹੈਗੀ ਹੈ ਡੀਮੋਨਟਾਈਜੇਸ਼ਨ ਕੀਤੀ ਸੀ, ਉਸ ਵੇਲੇ ਉਹਨਾਂ ਨੇ ਕਿਹਾ ਸੀ 15-15 ਲੱਖ ਹਰੇਕ ਦੇ ਖਾਤੇ ਚ ਆ ਜਾਊਗਾ। ਠੀਕ ਹੈ, ਇਸ ਤੋਂ ਬਾਅਦ GST ਦਾ ਉਹਨਾਂ ਨੇ ਬੜੇ ਵਿਖਿਆਨ ਕੀਤੇ ਸੀ, ਬਹੁਤ ਵਧੀਆ ਹੋਊਗੀ। ਜਿਹੜੀ ਵੀ ਚੀਜ਼ ਉਹਨਾਂ ਨੇ ਕੀਤੀ ਹੈ ਉਹ ਲੋਕਾਂ ਨੂੰ ਇਸ ਭੁਲੇਖੇ ਦੇ ਵਿੱਚ ਕੀਤੀ ਹੈ ਕਿ ਲੋਕ ਇੱਕ ਨੌਟੰਕੀ ਬੜੀ ਉਹਨਾਂ ਕੋਲ ਨਾਟਕ ਬੜਾ ਕਰਦੇ ਆ ਕਿ ਇਸ ਤਰੀਕੇ ਨਾਲ ਗੱਲ ਕਰਦੇ ਆ ਕਿ ਸਾਰੇ ਲੋਕ ਸਮਝਦੇ ਆ ਕਿ ਪਤਾ ਨੀ ਕਿੰਨਾ ਕੁ ਸਾਡੇ ਫੇਵਰ ਦੇ ਵਿੱਚ ਇਹ ਕੰਮ ਹੋ ਰਿਹਾ, ਪਰ ਅਸਲੀਅਤ ਜਿਹੜੀ ਹੈ ਬਿਲਕੁਲ ਹੀ ਉਸ ਤੇ ਉਲਟ ਹੁੰਦੀ ਹੈ। ਮੋਦੀ ਸਾਹਿਬ ਓਰੇਟਰ ਤਾਂ ਬਹੁਤ ਅੱਛੇ ਆ, ਸਪੀਕਰ ਵੀ ਬਹੁਤ ਵਧੀਆ, ਬੜੇ ਇੰਪ੍ਰੈਸਿਵ ਸਪੀਚ ਦੇ ਹੈਗੇ। ਪਤਾ ਹੀ ਆਪਣਾ ਕੰਮ ਕੱਢੀ ਜਾਂਦੇ ਆ ਕਿ ਪਤਾ ਨੀ ਮੈਂ ਕੀ ਬਣਾ ਦਊਗਾ, ਲੋਕ ਉਸ ਭੁਲੇਖੇ ਚਾ ਜਾਂਦੇ ਆ। ਕਿਸਾਨ ਉਹਨਾਂ ਦੀ ਸਪੀਚ ਤੋਂ ਇੰਪ੍ਰੈਸ ਹੋਣਗੇ ਕਿ ਨਹੀਂ ਹੋਣਗੇ, ਆਪਣੇ ਦਿੱਤੇ ਅੜੇ ਰਹਿਣਗੇ?
ਮੇਰੇ ਹਿਸਾਬ ਨਾਲ ਹੁਣ ਕਿਸਾਨਾਂ ਨੂੰ ਸਮਝ ਆ ਚੁੱਕੀ ਹੈ, ਕਿਉਂਕਿ ਕਿਸਾਨ ਤਾਂ ਆਪਾਂ ਦੇਖਦੇ ਹਾਂ ਕਿ ਵੱਟ ਦਾ ਰੌਲਾ ਹੋ ਜਾਏ ਭਰਾ ਦੇ ਨਾਲ, ਭਰਾ ਦਾ ਕਤਲ ਕਰ ਦਿੰਦੇ, ਇਹ ਤਾਂ ਉਹਨਾਂ ਦੇ ਹੱਥ ਚੋਂ ਪੂਰੀ ਜ਼ਮੀਨ ਜਾ ਰਹੀ ਹੈ, ਉਹ ਹੁਣ ਪਿੱਛੇ ਨਹੀਂ ਮੁੜਨ ਲੱਗੇ। ਹਾਂਜੀ, ਤੇ ਇੱਕ ਦੋ ਲਾਸਟ ਵਿੱਚ ਸਵਾਲ, ਇਹਦਾ ਹੱਲ ਕੀ ਹੋਏਗਾ? ਦੇਖੋ ਹੁਣ ਇਹ ਵੀ ਖਰਚਾ ਜ਼ਾਹਿਰ ਕੀਤਾ ਜਾ ਸਕਦਾ, ਇਹ ਐਜੀਟੇਸ਼ਨ ਕਿਤੇ ਵਾਇਲੈਂਟ ਨਾ ਹੋ ਜਾਵੇ, ਕਿਉਂਕਿ ਪੋਲੀਟੀਕਲ ਪਾਰਟੀਆਂ ਵੀ ਇਹਦੇ ਪਿੱਛੇ ਹੈਗੀਆਂ, ਉਹ ਇਹਨਾਂ ਨੂੰ ਕਿਸਾਨ ਹੈਗੇ ਆ ਉਹ ਬਹੁਤ ਜ਼ਿਆਦਾ ਮਾਯੂਸ ਹੋ ਚੁੱਕੇ ਆ, ਤੇ ਮਾਯੂਸੀ ਦੇ ਵਿੱਚੋਂ ਹਮੇਸ਼ਾ ਹੀ ਗੁੱਸਾ ਨਿਕਲਦਾ, ਗੁੱਸਾ ਨਿਕਲਦਾ, ਤੇ ਹੋ ਸਕਦਾ ਹਥਿਆਰਬੰਦ ਵੀ ਇਹ ਚੀਜ਼ਾਂ ਬਣ ਜਾਣ, ਵਿੱਚੋਂ ਵਾਇਲੈਂਸ ਵੀ ਨਿਕਲ ਆਵੇ। ਲੇਕਿਨ ਮੈਂ ਕਹਾਂਗੀ ਕਿ ਕਿਸਾਨਾਂ ਨੂੰ ਥੋੜਾ ਆਪਣਾ ਗੁੱਸਾ ਜਾਇਜ਼ ਠੰਡਾ ਰੱਖਦੇ ਹੋਏ, ਆਪਣੇ ਆਪ ਨੂੰ ਸ਼ਾਂਤ ਰੱਖਦੇ ਹੋਏ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਚੀਜ਼ ਹੈ ਉਹ ਕਰਨੀ ਚਾਹੀਦੀ ਹੈ। ਤੇ ਵੱਧ ਤੋਂ ਵੱਧ ਮੈਂ ਇਹ ਕਹਾਂਗੀ ਕਿ ਜਿਹੜੇ ਸਾਡੇ ਰਾਜ ਨੇਤਾ ਉਹਨਾਂ ਨੂੰ ਆਪਣੀਆਂ ਸਾਰੀਆਂ ਜਿਹੜੀਆਂ ਡਿਫਰੈਂਸਿਸ ਹੈ ਉਹਨਾਂ ਨੂੰ ਭੁਲਾ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਕਿਸਾਨਾਂ ਦੀ ਅਗਵਾਈ ਕਰਕੇ ਮੋਦੀ ਸਾਹਿਬ ਤੇ ਇਹ ਪ੍ਰੈਸ਼ਰ ਪਾਉਣਾ ਚਾਹੀਦਾ ਹੈ ਕਿ ਕਿਸਾਨ ਮਾਰ ਦਿੱਤਾ ਜਿਹਦੇ ਕਰਕੇ ਤੁਹਾਡੀ ਥਾਲੀ ਚ ਰੋਟੀ ਬਣਦੀ ਹੈ, ਰੋਟੀ ਬਹਿੰਦੀ ਹੈ, ਤਾਂ ਉਸ ਰੋਟੀ ਨੂੰ ਬਚਾਉਣ ਵਾਸਤੇ, ਉਸ ਖਾਣੇ ਨੂੰ ਖਾਣ ਵਾਸਤੇ ਕਿਸਾਨ ਨੂੰ ਬਚਾਉਣਾ ਬੇਹੱਦ ਜ਼ਰੂਰੀ ਹੈ। ਅਖੀਰ ਵਿੱਚ ਤੁਸੀਂ ਮੋਦੀ ਸਾਹਿਬ ਨੂੰ ਅਪੀਲ ਕਰਦੇ ਹੋ ਪੰਜਾਬ ਦੇ ਕਿਸਾਨਾਂ ਦੇ ਬਿਹਾਰ ਤੇ, ਜਿਹੜੇ ਐਕਟ ਇਹ ਬਣਨੇ ਵਿੱਚ ਹੈਗੇ, ਕੁਛ ਇਹਨਾਂ ਦੇ ਰੀਥਿੰਕਿੰਗ ਜਿੰਨੀ ਕੁ ਪੋਸੀਬਲ ਆ ਉਹ ਹੋ ਜਾਵੇ, ਇਹਦੇ ਬਾਰੇ ਕੁਛ ਇਦਾਂ ਦੀ ਗੱਲ ਕਰੋ ਜ਼ਰੂਰ। ਪਹਿਲੀ ਗੱਲ ਤਾਂ ਮੈਂ ਮੋਦੀ ਨੂੰ ਸਾਹਿਬ ਕਹਿਣ ਦੇ ਬਿਲਕੁਲ ਵਿਰੁੱਧ, ਮੋਦੀ ਹੁਣ ਨਹੀਂ ਰਹਿ ਗਈ, ਕਿਉਂਕਿ ਸਾਹਿਬ ਜਿਹੜੇ ਹੁੰਦੇ ਆ ਨਾ ਉਹ ਥੋੜਾ ਜਿਹਾ ਆਪਣੇ ਜਿਹੜੇ ਅਧੀਨ ਹੁੰਦੇ ਲੋਕ ਉਹਨਾਂ ਦੀ ਥੋੜੀ ਕਦਰ ਕਰਦੇ ਆ, ਉਹਨਾਂ ਦੀ ਥੋੜੀ ਇੰਡੀਵਿਜੁਅਲਿਟੀ ਨੂੰ ਦੇਖ ਕੇ ਚੱਲਦੇ, ਉਹਨਾਂ ਦੇ ਹਿੱਤ ਦੇ ਵਿੱਚ ਕੰਮ ਕਰਦੇ। ਤਾਂ ਮੋਦੀ ਨੇ ਬਿਲਕੁਲ ਹੀ ਸਾਨੂੰ ਸਫਾ ਚੱਟ ਕਰ ਦਿੱਤਾ, ਸਾਨੂੰ ਕਤਲ ਕਰ ਦਿੱਤਾ। ਇਸ ਕਰਕੇ ਮੋਦੀ ਨੂੰ ਇਹ ਚਾਹੀਦਾ ਹੈ ਕਿ ਉਹ ਥੋੜਾ ਠੰਡੇ ਦਿਮਾਗ ਨਾਲ ਸੋਚੇ ਕਿ ਜੇ ਕਿਸਾਨ ਨਾ ਰਿਹਾ ਤਾਂ ਭਾਰਤ ਹੀ ਖਤਮ ਹੋ ਜਾਣਾ, ਕਿਉਂਕਿ ਖੇਤੀ ਜਿਹੜੀ ਹੈ ਭਾਰਤ ਦਾ ਮੁੱਖ ਕਿੱਤਾ ਹੈ। ਕਿਸਾਨ ਹੈ ਉਹ ਹਰੇਕ ਦੀ ਥਾਲੀ ਦੇ ਵਿੱਚ ਹੁਣ ਤੱਕ ਰੋਟੀ ਪਹੁੰਚਾਉਂਦੇ ਰਹੇ ਹੈ, ਤੇ ਜੇ ਉਸੇ ਰੋਟੀ ਨੂੰ ਖਤਮ ਕਰਨ ਤੇ ਆ ਗਏ ਇਹ ਕਾਰਪੋਰੇਟ ਜਿਹੜੀ ਹੈ, ਕਾਰਪੋਰੇਟ ਘਰਾਣਿਆਂ ਨੇ ਕਿਸੇ ਨੂੰ ਰੋਟੀ ਨਹੀਂ ਦੇਣੀ, ਉਹਨਾਂ ਨੇ ਆਪਣਾ ਮੁਨਾਫਾ ਹੀ ਦੇਖਣਾ ਹੈ। ਇਸ ਵਾਸਤੇ ਮੋਦੀ ਨੂੰ ਚਾਹੀਦਾ ਹੈ ਕਿ ਥੋੜਾ ਸ਼ਾਂਤੀ ਨਾਲ ਠੰਡੇ ਦਿਮਾਗ ਨਾਲ ਕਿਸਾਨਾਂ ਦੀ ਸਮੱਸਿਆ ਨੂੰ ਸੋਚੇ ਤੇ ਇਸ ਚੀਜ਼ ਤੋਂ ਪੈਰ ਪਿੱਛੇ ਖਿੱਚੇ, ਨਾ ਕਿ ਅੱਗੇ ਵਧੇ। ਚਲੋ ਮੈਡਮ, ਤੁਸੀਂ ਸਾਡੇ ਨਾਲ ਆਨਲਾਈਨ ਜੁੜੇ, ਬਹੁਤ ਆਪਣੇ ਵੱਲੋਂ ਤੁਸੀਂ ਇਨੋਵੇਟਿਵ ਆਈਡੀਆਜ਼ ਦਿੱਤੇ ਹੈਗੇ ਆ। ਆਪਾਂ ਆਸ ਕਰਦੇ ਹਾਂ ਇਹਦਾ ਕੋਈ ਨਾ ਕੋਈ ਕਿਸਾਨਾਂ ਤੇ ਗੌਰਮੈਂਟ ਵਿਚਾਲੇ ਕੋਈ ਨਾ ਕੋਈ ਐਮੀਕੇਬਲ ਸਲੂਸ਼ਨ ਨਿਕਲੇਗਾ ਜਿਹੜਾ ਕਿ ਦੋਨੋਂ ਧਿਰਾਂ ਨੂੰ ਮਨਜ਼ੂਰ ਹੋਵੇ, ਜਿਹਦੇ ਵਿੱਚ ਅਲਟੀਮੇਟਲੀ ਜੋ ਗੌਰਮੈਂਟ ਚਾਹੁੰਦੀ ਹੈ ਕਿ ਕਿਸਾਨਾਂ ਦੀ ਆਰਥਿਕਤਾ ਵਧੇ, ਉਹਨਾਂ ਕੋਲ ਪੈਸੇ ਆਉਣ, ਉਹਨਾਂ ਦਾ ਆਰਥਿਕ ਪੱਧਰ ਉੱਚਾ ਹੋਵੇ ਤੇ ਦੇਸ਼ ਦਾ ਵੀ ਆਰਥਿਕ ਪੱਧਰ ਉੱਚਾ ਹੋਵੇ। ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਥੈਂਕ ਯੂ ਵੈਰੀ ਮਚ, ਥੈਂਕ ਯੂ।